सत श्रीकाल जी, स्वागत सारिया का देश परदेश लाइव प्रोग्राम दे विच। मैं थोड़ा अपना दोस्त अमन हाजिर है जी, लैके प्रोग्राम देश परदेश लाइव हर रोज़ एक अलग टॉपिक नूं छूण दी डिस्कस करन दी कोशिश रहिंदी है। उसे तहत रोज़ सद्दा दिता जांदा एक्सपर्ट नूं, तुसीं जाणदे हो। अज भी एक टॉपिक लैके हाजिर होए हैं। काफ़ी बच्चे की क्वेरी सी जिन्हें आइल्स पेपर दिते है या आइल्स नहीं किया, बट वो एक बजट करके किसी वड्डी कंट्री वल रुख नहीं करना चाहते या नहीं कर पा रहे, बट उन्हां दी इच्छा है भी किसी चंगी कंट्री दे विच जाके क्वालिटी ऑफ एजुकेशन जिहड़ी उह लई जावे ताकि फ्यूचर जिहड़ा उह ब्राइट हो सके। मैं क्वालिटी ऑफ एजुकेशन की गल कर रहा, उस लई काफ़ी बच्चों ने कोशिश की भी उन्हां बारे जिहड़े सवाल किए जाण या शो स्पैशली डेडिकेट किया जाए। अज खास शो उन्हां लई लैके हाज़र हाँ जिहड़े एक चंगी एजुकेशन लई जाना चाहते हैं, चंगी कंट्री जाना चाहते हैं ते घट बजट ते जाना चाहते हैं। ये सारी डिस्कशन करांगे अज। उस खास डिस्कशन करने लिए जिहड़े गैसट जिहड़े एक्सपर्ट मेरे नाल मौजूद ने, उन्हें जी भारतीय इमीग्रेशन तो पूजा जी पहले स्वागत कर दी उन्हों का। पूजा जी बहुत स्वागत, सत श्री अकाल जी। सो अज मैं कहूँगा जिहड़े बच्चे, मैं नहीं कहिंदा सिर्फ विदाउट आइल्स जे जाना भी चाहते हैं तो वह जाण जिन्हां नूं घट्टो घट इंग्लिश आउंदी है, अंग्रेजी आनी बहुत ज़्यादा जरूरी है। गल करांगे पूजा जी नाल, तुसीं नोट भी कर सकते हो हर पॉइंट नूं या इन्हां दे नंबरां ते कॉल करके भी राबता कायम किया जा सकता है। पूजा जी, घट बजट से पढ़ने वाले बच्चों की क्वेरीज बहुत ज़्यादा ने, कई ने आर्ट्स की है कई ने नहीं की, थोड़े को फीडबैक किदा दी है, किदा दी मतलब इस क्वेरीज चल रही ने इनू लैके? काफ़ी स्टूडेंट्स है जेडे कि घट बजट दे विच जाना चाहते हैं क्योंकि कई पेरेंट्स ने लोन लेना होंदा है, कई फैमिली कंडीशन इदा दी नहीं होंदी। कुछ स्टूडेंट्स इदा दे भी है जेडे पहला बहुत पैसा खराब कर चुके हैं, तो उन्हां दा भी यही होंदा है कि असी थोड़ा घट बजट दे विच जाइए। सेकेंडली, एक स्टूडेंट्स नूं किधरे ना किधरे बाकी कंट्रीज़ दे विच रिफ्यूजल्स मिल रही है, अच्छा पॉजिटिव रिस्पोंस नहीं मिल रहा बाकी कंट्रीज़ च, तां उह वी कोई कंट्री चूज करना चाहता है जिथे उन्होंने 100% वीजा की श्योरिटी होए कि वीजा सक्सेस रेट हाई होन ताकि उन्होंने वीजा की कोई प्रॉब्लम ना आए। बच्चे उन्होंने कंट्रीज वल भी हुन थोड़ा डिपेंड कर रहे हैं। एक यूरोप दे विच यूरो चलता है, यूरो का रेट काफ़ी हाई है, इस करके भी स्टूडेंट्स जेड़ा यूरोप वल काफ़ी कर रहे हैं। यूरो जोन कंट्रीज ने इन्हों का इंटरेस्ट मेरे ख्याल काफ़ी वध रहा कुछ क्वालिटी ऑफ एजुकेशन को लैके भी, क्योंकि बहुत वधिया प्रैक्टिकली भी ज़्यादा करवाते हैं, एजुकेशन बहुत वधिया जो फीडबैक मिल रही बच्चों वालों। बेसिकली जिहड़ी क्वालिटी ऑफ एजुकेशन है वह यूरोप की शुरू तो ही काफ़ी अच्छी रही है क्योंकि वर्ल्ड विच थर्ड नंबर पर यूरोप नूं काउंट किया जाता है, यूरोप की एजुकेशन नूं, तो इस करके भी स्टूडेंट्स का जो कंपेयर करते हैं बाकी कंट्रीज़ नाल इन्हां दी एजुकेशन नूं, तो उन्हां दा लैवल और उन्हां दी जिहड़ी कॉस्टिंग है उहदे विच काफ़ी डिफरेंस आता है। जी अज जिवें गल कर रहे, काफ़ी बच्चों ने क्वेश्चन किए भी सानूं थोड़ा घट बजट वाली कंट्री दसी जाए जिहदे विच असीं जा सकते हैं, या जिवें तुहाडे लई गल वीजा सक्सेस रेट ज़्यादा होवे, बिल्कुल इह वी क्वेरीज रहिंदियां भी वीजा मिल गए, ये ना हो भी सिर्फ अपलाई किया जाए, क्योंकि काफ़ी शेनिगन कंट्रीज ऐसी ने जिन्हों प्रमोट तो भरपूर किया जा रहा, बहुत ज़्यादा प्रमोट किया जा रहा, बट वो वीज़ा सक्सेस रेट नहीं आ रहा, वीज़ाज नहीं आ रहे, पैसे बहुत खराब हो रहे बच्चों के। बिल्कुल सही गल है पूजा जी, भी क्वेरीज नाल रहिंदियां ने भी वीज़ा भी आवे घट्टो घट। सो कि कंट्रीज़ ऑप्शन ने ये जिहड़ा वीज़ा सक्सेस रेट की जो मैं गल करा तो तुहाडे कोल यूरोप दे विच सब तो बेस्ट कंट्री जिहड़ी आंदी है दैट इज़ साइप्रस। साइप्रस कंट्री वास्ते असीं स्टूडेंट्स नूं प्रमोट कर रहे हैं, साइप्रस स्टडी वीज़ा नूं प्रमोट कर रहे हैं क्योंकि साइप्रस आने वाले टाइम दे विच रीजनल जिहड़ा एजुकेशनल बहुत वड्डा हब बनन वाला है, वो एजुकेशन अपनी उत्थे दी नूं प्रमोट करदे पए हैं, जिस करके मिनिस्ट्री जिहड़ी हैगी है उन्होंने वीज़ा सक्सेस रेट नूं काफ़ी हाई कर दिता। उन्होंने क्वालिटी ऑफ एजुकेशन गुड है वर्ल्ड विच, वैसे ही मैं तुम्हें दस चुकी हाँ थर्ड नंबर पर है, कैंपसिस काफ़ी अच्छे बने हुए हैं। इस तो इलावा जिहड़ा सब तो वड्डा मेन पॉइंट सीगा वीज़ा का, बहुत सारी इदा दी यूरोप दी कंट्रीज हैगी हैं, शेनिगन कंट्रीज हैं जिन्हों के वाकई एजेंट्स बहुत प्रमोट कर रहे हैं, बट उन्होंने मार्केट के वीज़ा कितने नहीं है। सो साइप्रस को समझने की कोशिश करते हैं, साइप्रस एक यूरोपियन यूनियन का हिस्सा है, इस उन्होंने बहुत वधिया है भी एक्चुअल साइप्रस स्टूडेंट लई कैसा है, जिहड़े साढ़े इत्थों खासकर पंजाबी जाना चाहते हैं, इंडियन स्टूडेंट जाना चाहते हैं, उन्होंने किदा दा एटमोसफेयर है, किदा दे उन्होंने कोर्सेज अवेलेबल ने, किदा दी उन्होंने स्टडी मिलेगी, फीस स्ट्रक्चर की रहेगा, ये काउंसलिंग के रूप में पहले पूजा जी तो जानते हैं, उस तो बाद सवाल जवाब होर भी करांगे। की कहना पूजा जी? साइप्रस दे विच जे तुसीं जाना चाहते हो साइप्रस स्टडी वीज़ा विच एलिजिबिलिटी कुछ ज़्यादा नहीं है, 10th
प्लस टू पास जिहड़ा कोई स्टूडेंट हैगा वह जा सकता है विदाउट आयल्स तुसी अप्लाई कर सकते हो आयल्स की कितने भी कोई रिक्वायरमेंट नहीं है पर टेंथ पास भी जा सकता है प्लस टू पास भी जा सकता है बिल्कुल मिनिमम क्वालिफिकेशन जिहड़ी है टेंथ प्लस टू है ते दोनों ही विदाउट आयल्स दी एलिजिबल रहेंगे बिल्कुल दोनों ही विदाउट आयल्स एलिजिबल रहेंगे क्योंकि आयल्स दी कोई रिक्वायरमेंट नहीं हैगी है इंग्लिश दी रिक्वायरमेंट दी गल करिए जी इंग्लिश किन्नी क लेवल दी होनी चाहिए किन्ने क कम्युनिकेशन लेवल चंगा होवे इंग्लिश वास्ते खुद कॉलेजेस ने जिदा कि मैं तुहानू दस्या मिनिस्ट्री प्रमोट कर रही है वो कॉलेजेस दे विच खुद स्टूडेंट्स नू 100 डेज दी फ्री इंग्लिश कोचिंग दे रहे हैं क्योंकि विदाउट आयल्स जान वाला स्टूडेंट दी कोई कम्युनिकेशन स्किल्स ज्यादा अच्छी नहीं होंगी बट स्टूडेंट नू उत्थे सरवाइव करन वास्ते इंग्लिश दी रिक्वायरमेंट है इनू असीं डिनाई नहीं कर रहे सो उत्थे दे कॉलेजेस खुद चाहते हैं कि स्टूडेंट उत्थे रिटेन रहे स्टूडेंट रिटेन तदी रहेगा जो प्रॉपर सरवाइव कर पाएगा ओनू प्रॉपर कम्युनिकेशन ओदी प्रॉपर हो पाएगी इस करके वो खुद उत्थे इंग्लिश दी जिहड़ी है फ्री 100 डेज दी कोचिंग देंदे है जिद्दो बाद एक एग्जाम भी कंडक्ट हुंदा है 100 मार्क्स दा जे कोई स्टूडेंट ओदे विच 50 अबव स्कोर कर लैंदा है तो वो जिहड़ा स्कोर है इक्विवेलेंट है 5.5 बैंड दे सो जेकर स्टूडेंट माइग्रेशन ऑप्शन दे अकॉर्डिंगली भी ओनू देखदा है तां माइग्रेशन वास्ते भी वो स्कोर बोर्ड जिहड़ा वो चल जांदा है ਇਹ ਸਾਰਾ ਮੈਂ ਸਿਰਫ ਵਿਦਆਊਟ ਆਇਲਸ ਸਟੂਡੈਂਟ ਲਈ ਨਹੀਂ ਕਰ ਰਿਹਾ ਕਾਫੀ ਬੱਚੇ ਐਸੇ ਵੀ ਨੇ ਪੁੱਛਿਆ ਜੀ ਮੇਰੇ ਖਿਆਲ ਜਿਨ੍ਹਾਂ ਨੇ ਆਇਲਸ ਕੀਤੀ ਉਹ ਵੀ ਇੰਟਰਸਟਿਡ ਹੋ ਕਾਫੀ ਇਹਦੇ ਵਿੱਚ ਆਇਲਸ ਵਾਲੇ ਸਟੂਡੈਂਟਸ ਵੀ ਗਏ ਆ ਬਿਲਕੁਲ ਜਿਹੜੇ ਕਿ ਸਾਡਾ ਲਾਸਟ ਇਨਟੇਕ ਗਿਆ ਉਹਦੇ ਵਿੱਚ ਕਾਫੀ ਸਟੂਡੈਂਟਸ ਹੈ ਜਿਨ੍ਹਾਂ ਨੇ ਈਵਨ 6 ਬੈਂਡ 6.5 ਬੈਂਡ ਤੱਕ ਦਾ ਵੀ ਬੱਚਿਆਂ ਦਾ ਸਕੋਰ ਰਿਹਾ ਜੇਕਰ ਸਟੂਡੈਂਟ ਕੋਲ ਪਹਿਲਾਂ ਤੋਂ ਆਇਲਸ ਦਾ ਸਕੋਰ ਕਾਰਡ ਹੈ ਤਾਂ ਉਹਦੇ ਵਾਸਤੇ ਬੈਨੀਫਿਟਿਡ ਹੈ ਕਿਤੇ ਵੀ ਉਹ ਜੌਬ ਕਰਨ ਜਾਂਦਾ ਹੈ ਕਿਤੇ ਵੀ ਕਾਲਜ ਦੇ ਵਿੱਚ ਵੀ ਦਿਖਾਉਂਦਾ ਹੈ ਉਹਨੂੰ 100 ਡੇਜ਼ ਦਾ ਇੰਗਲਿਸ਼ ਕੋਰਸ ਨਹੀਂ ਕਰਨਾ ਪਏਗਾ ਹਾਂ ਉਹਨੂੰ ਇਹ ਵੀ ਨਹੀਂ ਕਰਨਾ ਪਏਗਾ ਕਿਉਂਕਿ ਉਹਦੇ ਕਮਿਊਨੀਕੇਸ਼ਨ ਸਕਿੱਲਸ ਪਹਿਲਾਂ ਕੀ ਉਹਨੇ ਕਿਹਾ ਗਿਆ ਹੈ ਇਹ ਫ੍ਰੀ ਹੈ ਕੋਚਿੰਗ ਵੈਸੇ ਉਹ ਲੈਣਾ ਚਾਹੇ ਤਾਂ ਲੈ ਸਕਦਾ ਬਟ ਉਹਦੇ 'ਚ ਕਮਿਊਨੀਕੇਸ਼ਨ ਸਕਿੱਲ ਅੱਛੇ ਹੈ ਤਾਂ ਉਹਨੂੰ ਟਾਈਮ ਵੇਸਟ ਕਰਨ ਦੀ ਲੋੜ ਹੀ ਨਹੀਂ ਹੈ ਟੈਂਥ ਵਾਲਾ ਬੱਚਾ ਵੀ ਸਾਈਪ੍ਰਸ ਜਾ ਸਕਦਾ ਜੀ ਗੱਲ ਕਰ ਰਹੇ ਹਾਂ ਅਸੀਂ ਉਹਨਾਂ ਬੱਚਿਆਂ ਲਈ ਜਿਹੜੇ ਘੱਟ ਬਜਟ 'ਤੇ ਪੜ੍ਹਨ ਜਾਣਾ ਚਾਹੁੰਦੇ ਨੇ ਬਟ ਕੁਆਲਿਟੀ ਆਫ ਐਜੂਕੇਸ਼ਨ ਚਾਹੁੰਦੇ ਨੇ ਰਿਜੈਕਟਿਡ ਕੇਸਿਸ ਜਿਹੜੇ ਨੇ ਉਹਨਾਂ ਬਾਰੇ ਵੀ ਗੱਲ ਕਰਾਂਗੇ ਬਟ ਟੈਂਥ ਅਤੇ ਪਲੱਸ ਟੂ ਵਾਲਾ ਲਈ ਫਿਲਹਾਲ ਆਪਸ਼ਨ ਜਿਹੜੀ ਉਹ ਸਾਈਪ੍ਰਸ ਜਿਹੜੀ ਦੱਸੀ ਗਈ ਹੈ ਪੂਜਾ ਜੀ ਵੱਲੋਂ ਟੈਂਥ ਪਾਸ ਵੀ ਜਾ ਸਕਦਾ ਪਲੱਸ ਟੂ ਪਾਸ ਵੀ ਜਾ ਸਕਦਾ ਅਤੇ ਵਿਦਆਊਟ ਆਇਲਸ ਬਟ ਕਮਿਊਨੀਕੇਸ਼ਨ ਸਕਿੱਲਸ ਲਈ 100 ਡੇਜ਼ ਦਾ ਫ੍ਰੀ ਕੋਰਸ ਕਰਵਾਇਆ ਜਾਂਦਾ ਹੈ ਉਹਦੇ ਵਿੱਚ ਤੁਸੀਂ ਹਿੱਸਾ ਲੈ ਸਕਦੇ ਹੋ ਜੇ ਕਿਸੇ ਦੇ ਕਮਿਊਨੀਕੇਸ਼ਨ ਲੈਵਲ ਵਧੀਆ ਨੇ ਆਇਲਸ ਪਹਿਲੇ ਕੀਤਾ ਹੋਇਆ ਤਾਂ ਉਹ ਜੇ ਕਰਨਾ ਚਾਹੁੰਦਾ ਤਾਂ ਕਰ ਸਕਦਾ ਨਹੀਂ ਤਾਂ ਉਹਦੀ ਮਰਜ਼ੀ ਹੈ ਬਟ ਹੁਣ ਇਹ ਤਾਂ ਹੋਇਆ ਟੈਂਥ ਕਰ ਲਈ ਬਟ ਕੁਛ ਮਾਰਕਸ ਵੀ ਹੈਗੇ ਮਿਨੀਮਮ ਇੰਨੇ ਮਾਰਕਸ ਪਰਸੈਂਟੇਜ ਹੋਣਾ ਚਾਹੀਦਾ ਜਾਂ ਇੰਨਾ ਕੁਛ ਹੋਣਾ ਚਾਹੀਦਾ ਉਹਦੇ ਲਈ ਹਾਂਜੀ ਜਿਹੜੀ ਪਰਸੈਂਟੇਜ ਆ ਉਹਦੇ ਵਾਸਤੇ 50% GTA ਅਸੀਂ ਜਿਹੜਾ ਹੈਗਾ ਉਹ ਦੇਖਦੇ ਹਾਂ ਕਿ ਜੇ 50% GTA ਹੈ ਤਾਂ ਸਟੂਡੈਂਟ ਦਾ ਜਿਹੜਾ ਹੈਗਾ ਅੱਗੇ ਉਹਨੂੰ ਕੋਰਸ ਉਹਦੀ ਪ੍ਰੈਫਰੈਂਸ ਦਾ ਮਿਲ ਜਾਂਦਾ ਹੈ ਕੋਰਸਿਸ ਵਾਸਤੇ ਜਿੱਦਾਂ ਉੱਥੇ ਡਿਪਲੋਮਾ ਕੋਰਸਿਸ ਅਸੀਂ ਔਫਰ ਕਰਦੇ ਹਾਂ ਸਟੂਡੈਂਟਸ ਨੂੰ ਪਲੱਸ ਟੂ ਪਾਸ ਸਟੂਡੈਂਟ ਜਾ ਰਿਹਾ ਟੈਂਥ ਪਾਸ ਜਾ ਰਿਹਾ ਉਹਨਾਂ ਨੂੰ ਡਿਪਲੋਮਾ ਇਨ ਹੋਸਪਿਟੈਲਿਟੀ ਡਿਪਲੋਮਾ ਇਨ ਟੂਰਿਜ਼ਮ ਡਿਪਲੋਮਾ ਹੋਟਲ ਮੈਨੇਜਮੈਂਟ ਦੇ ਡਿਪਲੋਮਾ ਉਹਨਾਂ ਨੂੰ ਬਿਜ਼ਨਸ ਦੇ ਇਹ ਔਫਰ ਕੀਤੇ ਜਾਂਦੇ ਕਿਉਂਕਿ ਇਹਨਾਂ ਕੋਰਸਿਸ ਦਾ ਉੱਥੇ ਜ਼ਿਆਦਾ ਸਕੋਪ ਹੈ ਜਦੋਂ ਅਸੀਂ ਨੰਬਰ ਆਫ ਕੋਰਸਿਸ ਗਿਣਦੇ ਹਾਂ ਉਹਦੇ ਨਾਲ ਮੇਨ ਹੁੰਦਾ ਹੈ ਤੁਹਾਡੀ ਰੈਲੇਵੈਂਟ ਪ੍ਰੋਫਾਈਲ ਮਿਲਦੀ ਹੈ ਜਾਂ ਨਹੀਂ ਮਿਲਦੀ ਤੁਹਾਡਾ ਇੰਟਰਸਟ ਉਹਦੇ ਵਿੱਚ ਹੈ ਕਿ ਨਹੀਂ ਉਹਦੇ ਲਈ ਤੁਸੀਂ ਭਾਰਤੀ ਇਮੀਗ੍ਰੇਸ਼ਨ ਨਾਲ ਨੰਬਰਾਂ ਕਾਲ ਜਾਂ ਵੀ ਜਿਹੜੇ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ ਨੰਬਰਾਂ 'ਤੇ ਕਾਲ ਕਰ ਸਕਦੇ ਜਿਹੜੇ ਟੀ ਵੀ ਸਕਰੀਨ 'ਤੇ ਫਲੈਸ਼ ਹੋ ਰਹੇ ਆ ਜਾਂ ਖਾਸ ਕਰ ਮੈਂ ਦੱਸ ਦਵਾਂ ਇੱਕ ਉਪਰਾਲਾ ਜਿਹੜਾ ਇਹਨਾਂ ਵੱਲੋਂ 18 ਜੁਲਾਈ ਨੂੰ ਕੀਤਾ ਜਾ ਰਿਹਾ ਹੈ ਖਾਸ ਕਰ 18 ਜੁਲਾਈ ਨੂੰ ਸੈਮੀਨਾਰ ਜਿਹੜਾ ਕਿ ਬੱਚੇ ਉਹ ਫਾਇਦਾ ਲੈ ਸਕਦੇ ਜਿਹਨਾਂ ਨੇ ਕੁਐਰੀਜ਼ ਕੀਤੀਆਂ ਨੇ ਘੱਟ ਬਜਟ 'ਤੇ ਪੜ੍ਹਨ ਜਾਣਾ ਚਾਹੁੰਦੇ ਨੇ ਅਤੇ ਥੋੜ੍ਹਾ ਜਿਹਾ ਵੀਜ਼ਾ ਸਕਸੈਸ ਰੇਟ ਵਜੋਂ ਵੀ ਸ਼ਿਓਰਟੀ ਚਾਹੁੰਦੇ ਆ ਵੀ ਜਿਹਨਾਂ ਦਾ ਵੀਜ਼ਾ ਸਕਸੈਸ ਰੇਟ ਕੰਟਰੀ ਦਾ ਹਾਈ ਹੈ ਯੂਰਪੀਅਨ ਯੂਨੀਅਨ ਦਾ ਹਿੱਸਾ ਹੈ ਸਾਈਪ੍ਰਸ ਜੇ ਤੁਸੀਂ ਟੈਂਥ ਕੀਤੀ ਹੈ ਪਲੱਸ ਟੂ ਕੀਤੀ ਹੈ 18 ਜੁਲਾਈ ਨੂੰ ਸੈਮੀਨਾਰ ਹੈ ਉਹਦੇ ਵਿੱਚ ਵੀ ਹਿੱਸਾ ਲਿਆ ਜਾ ਸਕਦਾ ਬਾਕੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਇਸ ਸ਼ੋਅ ਦੇ ਥਰੂ ਵੀ ਪ੍ਰੋਪਰਲੀ ਸਮਝਾ ਸਕਦੀ ਹੈ ਫਿਰ ਵੀ ਕੋਈ ਬਰੀਫ ਦੇ ਵਿੱਚ ਨੌਲੇਜ ਚਾਹੀਦੀ ਹੈ ਅਸੈਸਮੈਂਟ ਕਰਾਉਣੀ ਹੈ ਤਾਂ ਇਹਨਾਂ ਦੇ ਆਫਿਸ ਵਿੱਚ ਵੀ ਵਿਜ਼ਿਟ ਕੀਤਾ ਜਾ ਸਕਦਾ ਇਹ ਸੈਮੀਨਾਰ ਦੇ ਵਿੱਚ ਇੱਕ ਤਾਂ ਹੁੰਦਾ ਬੱਚਾ ਆਮ ਤੁਹਾਡੇ ਆਫਿਸ ਵਿਜ਼ਿਟ ਕਰਦਾ ਹੈ ਕਾਉਂਸਲਿੰਗ ਲੈਂਦਾ ਜਾਂ ਅਸੀਂ ਸ਼ੋਅ ਦੇ ਥਰੂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਸੈਮੀਨਾਰ 'ਚ ਵਿਜ਼ਿਟ ਕਰਦਾ ਉਹਦੀ ਐਡਵਾਂਟੇਜ ਕੀ ਰਹਿੰਦੀ ਹੈ ਉਹਨੂੰ ਸੈਮੀਨਾਰ ਦੇ ਵਿੱਚ ਜਿਹੜਾ ਸਟੂਡੈਂਟ ਵਿਜ਼ਿਟ ਕਰਦਾ ਹੈ ਕਈ ਵਾਰ ਇੱਦਾਂ ਹੁੰਦਾ ਹੈ ਕਿ ਸਟੂਡੈਂਟ ਦੀ ਜਿਹੜੀ ਇੱਕ ਅਸੈਸਮੈਂਟ ਕਰਨ ਦੀ ਜਿਹੜੀ ਲੈਵਲ ਹੈਗਾ ਉਹ ਕਈ ਵਾਰ ਸਟੂਡੈਂਟ ਨੂੰ ਹੁੰਦਾ ਹੈ ਕਿ ਸੈਟਿਸਫੈਕਸ਼ਨ ਆਨਸਰ ਨਹੀਂ ਮਿਲਦਾ ਕਿਸੇ ਕਾਉਂਸਲਰ ਤੋਂ ਉਹ ਚਾਹੁੰਦਾ ਕਿ ਉਹ ਮੈਨੂੰ ਹੀ ਮਿਲੇ ਜਾਂ ਉਹ ਕਾਲਜ ਦੇ ਰੈਪ੍ਰੈਜੈਂਟੇਟਿਵਸ ਨੂੰ ਮਿਲਣਾ ਚਾਹੁੰਦਾ ਹੈ ਤਾਂ ਉਹ ਵੀ ਸੈਟਰਡੇ ਨੂੰ ਸਾਡੇ ਆਫਿਸ ਜਿਹੜੇ ਹੈਗੇ ਆ ਵਿਜ਼ਿਟ ਕਰ ਰਹੇ ਆ ਉਹਨਾਂ ਨੂੰ ਵੀ ਸਪੈਸ਼ਲੀ ਅਸੀਂ ਇਨਵਾਈਟ ਕੀਤਾ ਤਾਂ ਕਿ ਸਟੂਡੈਂਟ ਉੱਥੇ ਔਨ ਦਾ ਸਪੋਟ ਅਸੈਸਮੈਂਟ ਲੈ ਸਕੇ ਜਿਹੜੇ ਸਾਈਪ੍ਰਸ ਦੇ ਕਾਲਜ ਦੇ ਰੈਪ੍ਰੈਜੈਂਟੇਟਿਵਸ ਹੋਣਗੇ ਹਾਂਜੀ ਹਾਂਜੀ ਉਹਨਾਂ ਨੂੰ ਵੀ ਮਿਲ ਸਕੇ ਸੋ ਬੇਸਿਕਲੀ ਇਸ ਵਾਸਤੇ ਸੈਕਿੰਡ ਚੀਜ਼ ਇਹ ਹੁੰਦੀ ਹੈ ਕਿ ਕਈ ਵਾਰ ਅਸੈਸਮੈਂਟ ਕਰਵਾਉਣ ਵਾਸਤੇ ਕਈ ਵਾਰ ਸਟੂਡੈਂਟ ਨੂੰ ਜਿਹੜੀ ਕੈਰੀਅਰ ਕਾਉਂਸਲਿੰਗ ਹੈ ਉਹ ਪ੍ਰੋਪਰ ਤਰੀਕੇ ਨਾਲ ਨਹੀਂ ਦਿੱਤੀ ਗਈ ਹੁੰਦੀ ਕਈ ਵਾਰ ਸਟੂਡੈਂਟ ਦੇ ਡਾਊਟ ਹੁੰਦੇ ਆ
जे स्टूडेंट रिफ्यूज है तो वह अपनी रिफ्यूजल लैटर लैके नाल विजिट करें ताकि जो कंटेंट्स है उन्होंने उत्ते जो ग्राउंड है रिफ्यूजल के उन्होंने उत्ते वर्कआउट किया जा सके। काफ़ी सैमीनार ऑप्शन काफ़ी अच्छी होंगे ने बच्चों भी ऑन स्पॉट एडमिशन हो जाएगी या बच्चों जो रिप्रजेंटेटिव मिलकर प्रॉपरली उ कल्चर एटमोसफेयर बारे एजुकेशन सिस्टम बारे पता लग पाएगा कि ऑन स्पॉट एडमिशन का भी कोई सिस्टम रहेगा ये। हाँ जी ऑन स्पॉट स्टूडेंट्स नू एडमिशन्स भी कराइया जाएंगी ऑफर लैटर ऑन द स्पॉट असी ऑफर करवावेंगे। सो ऑन स्पॉट एडमिशन भी करवाई जा सकती है जी। साइप्रस बारे गल चल रही है 18 जुलाई में सैमीनार भारतीय इमीग्रेशन वालों खासकर जो उपराला अरेज किया जा रहा है उन्होंने बच्चों लिए जो घट बजट से पढ़न जाना चाहते हैं गल कर रहे हैं जी पूजा जी नाल तुसी भी कोई गल पूछना चाहते हो साइप्रस बारे घट बजट वाली कंट्री बारे तो इन्हों के नंबर से कॉल जरिए भी रबता कायम किया जा सकता है। पूजा जी इस तो इलावा इनटेक्स की गल करिए फीस की गल करिए फंड्स की गल करिए कहना उन्होंने लैके इनटेक साइप्रस दे विच तीन इनटेक है एक है जून इनटेक एक है अक्टूबर इनटेक एक है फैब इनटेक तीन इनटेक जो है कॉलेज वालों ऑफर होंगे साल दे विच। फीस की जो मैं गल करा 3500 यूरो मिनिमम स्टूडेंट नूं इत्थों फ्लाई करन वास्ते पे करनी होंदी है 3500 जे स्टूडेंट मास्टर या बैचलर डिग्री लेना चाहता है वह भी ले सकता है उसके विच जिहड़ियां फीसिज़ है और नियर अबाउट वन ईयर की जिहड़ी फीस है दैट इज 6500 यूरो 6000 यूरो तो लेके 6500 यूरो डिग्री जाना मास्टर ले जाना चाहिए बिल्कुल ओदे विच भी स्टूडेंट को ऑप्शन है कि वो 3500 यूरो पे करके इत्थो जा सकता है मतलब 6 महीने फी ओदी इत्थो ही पे हो जाएगी और आफ्टर 6 महीने तो उत्थे जाके पे कर सकता है बट डिप्लोमा दी साल दी फीस बच्चा इत्थो देके जा रहा है जिवें 3200 तो लेके 4500 यूरो वेरी कर दी है फीस ओ किस तरह कोर्स टू कोर्स वेरी करेगी इंस्टीट्यूट वाइज वेरी करेगी की रहेगा उधर बिल्कुल कोर्स टू कोर्स वेरी करती है आगे फैसिलिटीज कुछ कॉलेजेस जिहड़े है कुछ एक्सपेंसेस उत्थे जाके लेंदे है सो ये डिपेंड करता है केड़े कॉलेज दे विच स्टूडेंट अप्लाई कर रहा है वो क्रेडिटेड कॉलेज है कि नहीं है जिन्ने भी अच्छे कॉलेजेस है उन्हां दी फीस 4000 यूरो तो अबव ही है स्टूडेंट का फायदा है ना कि क्योंकि कुछ कॉलेज ऐसा है जो कि सस्ते है जिथे फीसिस कुछ घट ली जा रही है स्टूडेंट उधर अट्रैक्ट होंगे बट उन्होंने कोर्सिज लैके स्टूडेंट अगे जी अपॉर्चुनिटीज है वो अच्छी नहीं मिल पाएंगे क्योंकि उन्होंने कॉलेज का अगर स्कोप अच्छा नहीं है वीजा सक्सैस रेट अच्छा नहीं वीजे भी प्रॉब्लम है बिल्कुल वीजे भी प्रॉब्लम आ सकती है प्राइवेट कॉलेज दे विच जाना माड़ा नहीं बट वो एफिलेटेड या ऑथराइज्ड होना चाहिए एक गवर्नमेंट या क्रेडिट जी जी आप गल करिए एजुकेशन तो उन्होंने सिस्टम तो इसलिए एक सही कंसल्टेंट का होना बहुत ज़्यादा जरूरी है वो टाइअप अगो बहुत ज़्यादा सही होने चाहिए ताकि एक स्टूडेंट को राह जो सही मिल सके सिर्फ सस्ते दे लालच दे विच नुकसान ना करा बैठे कि जो वीज़ा भी लग गया अगे जाके काफ़ी जी प्रॉब्लम्स आ सकती ने कोर्सिज दे विच होर जी जॉब्स दे विच जो असी स्टूडेंट वीज़ा की गल करते हैं काफ़ी बच्चे कोर्सिज़ नू लेके इसलिए थोड़ा सीरीयस रहिंदे क्योंकि होना भी चाहिए भी अगों जाके फ्यूचर की रहेगा उन्होंने ड्यूरिंग स्टडी उहदे रिलेटिड जॉब्स मिल जाएगियां नहीं मिलनगियां इन फ्यूचर वो की करनगे सो ये सारे जो सवाल पहुँचते हैं उन्होंने की जवाब रहिंदा स्टूडेंट्स नू जिहड़े कोर्सिज़ असी ऑफर कर रहे हैं स्टूडेंट किसी भी बैकग्राउंड तो हैगा उदे जिहड़े कोर्सेज है उन्होंने अकॉर्डिंगली असी ऑफर करते हैं ज़्यादातर स्टूडेंट जिहड़ा साइप्रस दे विच जा रहा होटल मैनेजमेंट हॉस्पिटैलिटी बिजनेस एडमिनिस्ट्रेशन का जिहड़ा हैगा डिप्लोमा टूरिज्म का इन्हां कोर्सेज नूं ऑप्ट करता है क्योंकि साइप्रस कंट्री जिहड़ी है वह बेसिकली टूरिस्ट कंट्री है उत्थे होटल इंडस्ट्री ज़्यादा है इन्हां जिहड़े जॉब्स है इन्हां तो रिलेटिड इस कोर्सेज तो रिलेटिड स्टूडेंट्स नूं ईजीली अवेलेबल हो जाती है सो स्टूडेंट्स नूं नाल नाल प्रैक्टिकल नॉलेज मिल जाए एक्सपीरियंस इन्होंने लाइन्स के हो जाता है जिदे उन्होंने कल ना सिर्फ उत्थे ब्राइट फ्यूचर है बल्कि इंडिया के आके उन्होंने एक्सपलोजर जो है अच्छा मिल जाता है।
जी बिल्कुल। सो मन दे विच कोई भी डाउट कोई कन्फ्यूजन साइप्रस नूं लैके आ रहा है, नहीं समझ आ रही गल, कोई ब्रीफ दे विच जानना चाहुंदे हो तां एक तां 18 जुलाई नूं सैमीनार है उहदे विच वी विजिट कीता जा सकदा है, या खासकर टीवी स्क्रीन ते नंबर फ्लैश हो रहे ने, फ्री ऑफ कॉस्ट काउंसलिंग लई इहनां तक जिहड़ा अपना राबता उह कायम कीता जा सकदा है। इनटेक्स नूं लैके गल करिए, प्रोसैसिंग टाइम नूं लैके गल करिए भी हुण इनटेक अपकमिंग किहड़ा रहेगा, प्रॉपरली प्रोसैसिंग टाइम दे विच पूरा हो जाएगा नहीं होएगा, की कहना उहदे बारे। हुण जिहड़ा इनटेक है दैट इज अक्टूबर इनटेक, असीं अक्टूबर इनटेक वास्ते एप्लीकेशंस जिहड़ियां लै रहे हां, जिहदी लास्ट जिहड़ी डेट है दैट इज 30 जुलाई। 30 जुलाई सानूं लास्ट डेट दित्ती गई है मिनिस्ट्री वल्लों। क्योंकि हुण जिवें 18 जुलाई तुसीं कर रहे हो सैमीनार, सपोज 18 नूं कोई आउंदा है, या 18 नूं या 19 या 20 नूं इनरोल हुंदा है, की 5-10 दिन च उह इस टेक दे विच जा पाएगा? हाँ जी बिल्कुल जा पाएगा, बट साड़ी कोशिश ये है कोर्सेज वास्ते स्टूडेंट फिर कई बार ट्राई करता है, 18 तक साड़ियाँ मैक्सिमम सीट्स जेनी है फुलफिल हो जानी है, क्योंकि उत्थे ज़्यादा सीटा नहीं बचियां, साड़े कोल सिर्फ 52 सीट्स अवेलेबल है। सो जे सीट्स फुल हो गया फिर स्टूडेंट नू फैब इनटेक वास्ते वेट करना पेगा, फिर थोड़ा औखा हो जाएगा। सो आई विल ट्राई कि जिन्ना स्टूडेंट है जिहड़े भी शो देख रहे हैं वो 18 जुलाई तो पहला पहला अपलाई करन, ताकि असीं उन्हां दी एप्लीकेशन नू 30 जुलाई तक क्लोज कर सकीए, क्योंकि 30 जुलाई जो मिनिस्ट्री ने सानू डेट दिती है तो सानू मेडिकल पीसीसी अपोस्टाइल करवा के डॉक्यूमेंट पूरी फाइल सबमिट करानी है 30 जुलाई नू। जो स्टूडेंट आएगा 20 नू तां कदों ये सारिया चीजा होनगियां? ये फंड्स नू लेके जिहड़ी अजकल कन्फ्यूजन है भी समझ नहीं आउंदा, फंड शो किवें करने है, हुंदे ने ਉਹ ਕਿਵੇਂ ਹੱਲ ਪਾਣਗੇ, ਉਹਦੇ ਬਾਰੇ ਵੀ ਕੋਈ ਕਾਉਂਸਲਿੰਗ ਕੀਤੀ ਜਾਏਗੀ ਪ੍ਰੋਪਰ ਕਿ ਸਿਰਫ ਐਜੂਕੇਸ਼ਨ ਨੂੰ ਸਮਝਾਇਆ ਜਾਏਗਾ? ਨਹੀਂ, ਫੰਡਸ ਨੂੰ ਲੈ ਕੇ ਵੀ ਕਾਉਂਸਲਿੰਗ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਸਾਰੀ ਕੰਟਰੀਜ਼ ਹੈ ਜਿਨ੍ਹਾਂ ਕਰਕੇ ਜਿਨ੍ਹਾਂ ਦੇ ਵਿੱਚ ਸਟੂਡੈਂਟ ਦੀ ਰਿਫਿਊਜ਼ਲੀ ਫੰਡਸ ਕਰਕੇ ਆਉਂਦੀ ਹੈ। ਫਾਈਨੈਂਸ਼ੀਅਲ ਡਾਕੂਮੈਂਟ ਦੇ ਵਿੱਚ ਸਾਡੇ ਕੋਲ ਇੱਥੇ ਕੋਈ ਜ਼ਿਆਦਾ ਰਿਕੁਆਇਰਮੈਂਟ ਨਹੀਂ ਚਾਹੀਦੀ, 4.5 ਤੋਂ 5 ਲੱਖ 7,000 ਯੂਰੋ ਬੇਸਿਕਲੀ ਫੰਡਸ ਅਸੀਂ ਦਿਖਾਉਣੇ ਹੁੰਦੇ ਹੈ। ਕੋਈ ਵੀ ਮਨ ਦੇ ਵਿੱਚ ਸਵਾਲ ਪੂਜਾ ਜੀ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਭਾਰਤੀ ਇਮੀਗ੍ਰੇਸ਼ਨ ਦੀ ਟੀਮ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਨੰਬਰ ਚੱਲ ਰਹੇ ਉਹਨਾਂ 'ਤੇ ਫਲੈਸ਼ ਕਰਕੇ ਕਾਲ ਕਰਕੇ, ਨੰਬਰ ਬਿਜ਼ੀ ਹੈ, ਮੈਸੇਜ ਕਰਕੇ ਐਡਰੈਸ 'ਤੇ ਵਿਜ਼ਿਟ ਕਰਕੇ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਜਾ ਸਕਦੀ ਹੈ। 18 ਜੁਲਾਈ ਨੂੰ ਖਾਸ ਕਰ ਸਾਈਪ੍ਰਸ ਪਰ ਅਸੀਂ ਸੈਮੀਨਾਰ ਵੀ ਕਰਾਇਆ ਜਾ ਰਿਹਾ, ਜਿਹਦੇ ਵਿੱਚ ਸਾਈਪ੍ਰਸ ਨੂੰ ਪ੍ਰੋਪਰਲੀ ਸਮਝਾਇਆ ਜਾਏਗਾ, ਚਾਹੇ ਉਹਦੀ ਫੀਸ ਹੈ, ਫੰਡਸ ਹੈ, ਕਿਸੇ ਵੀ ਚੀਜ਼ ਨੂੰ ਲੈ ਕੇ ਕੋਈ ਮਨ ਦੇ ਵਿੱਚ ਸਵਾਲ ਹੈ ਉੱਥੇ ਵਿਜ਼ਿਟ ਕਰਕੇ ਵੀ ਸਾਂਝਾ ਕੀਤਾ ਜਾ ਸਕਦਾ। ਸੋ ਇੱਥੇ ਤੁਹਾਨੂੰ ਕੁਝ ਬੱਚਿਆਂ ਨਾਲ ਮੈਂ ਮਿਲਾਉਣਾ ਚਾਹੁੰਦਾ ਜਿਨ੍ਹਾਂ ਨੇ ਭਾਰਤੀ ਇਮੀਗ੍ਰੇਸ਼ਨ ਵੱਲੋਂ ਖਾਸ ਕਰ ਭਾਰਤੀ ਐਜੂਕੇਸ਼ਨ ਵੱਲੋਂ ਸਰਵਿਸਿਜ਼ ਲਈਆਂ ਨੇ, ਜਿਨ੍ਹਾਂ ਦੇ ਵੀਜ਼ਾਜ਼ ਆਏ ਹੈ ਉਹਦੇ ਵਿੱਚ ਕੁਛ ਖਾਸ ਵੀਜ਼ਾਸ ਨੇ, ਉਹਨਾਂ ਡਿਸਕਸ ਵੀ ਕਰਾਂਗੇ, ਪਹਿਲੇ ਉਹ ਬੱਚਿਆਂ ਨੂੰ ਮਿਲਦੇ ਹਾਂ, ਉਹਨਾਂ ਦੀ ਜਿਹੜੇ ਵਿਊਜ਼ ਨੇ, ਉਹਨਾਂ ਦਾ ਐਕਸਪੀਰੀਅੰਸ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਆਓ ਸੁਣਦੇ ਹਾਂ ਉਹਨਾਂ ਨੂੰ। ਮੇਰਾ ਨਾਮ ਜਗਜੀਤ ਸਿੰਘ ਹੈ, ਮੇਰੇ ਫਾਦਰ ਦਾ ਨਾਮ ਰਜਿੰਦਰ ਸਿੰਘ ਹੈ, ਮੈਂ ਰਾਜਪੁਰ ਤੋਂ ਬਿਲੋਂਗ ਕਰਦਾ ਅਤੇ ਮੈਂ ਇਹਨਾਂ ਦਾ ਟੀਵੀ 'ਤੇ ਸ਼ੋਅ ਦੇਖਿਆ ਸੀ ਭਾਰਤੀ ਉਹਨਾਂ ਦਾ, ਅਤੇ ਮੈਨੂੰ ਮੈਂ ਫਿਰ ਅਗਲੇ ਦਿਨ ਇੱਥੇ ਆਇਆ, ਆ ਕੇ ਮੈਂ ਇਹਨਾਂ ਨਾਲ ਮਿਲਿਆ, ਮੈਨੂੰ ਬਹੁਤ ਚੰਗਾ ਲੱਗਿਆ ਇੱਕ ਤਾਂ, ਅਤੇ ਫਿਰ ਮੈਂ ਆਪਣੀ ਫਾਈਲ ਸਾਈਪ੍ਰਸ ਵਾਸਤੇ ਲਾਈ ਲਗਾ ਕੇ, ਮੇਰਾ ਆਫਰ ਲੈਟਰ ਵੀ ਬਹੁਤ ਜਲਦੀ ਆ ਗਿਆ ਸੀ, ਹਫ਼ਤੇ ਦੇ ਅੰਦਰ ਅੰਦਰ ਆ ਗਿਆ ਸੀ, ਅਤੇ ਫਿਰ ਮੈਂ ਆਪਣੇ ਫੀਸ ਬਾਰੇ ਇਹਨਾਂ ਨੇ ਮੇਰੇ ਨਾਲ ਅਜੇ ਤੱਕ ਕੋਈ ਗੱਲ ਵੀ ਨਹੀਂ ਕੀਤੀ ਸੀ, ਅਤੇ ਫਿਰ ਮੇਰਾ ਜਿਹੜਾ ਵੀਜ਼ਾ ਆਇਆ ਅੱਜ ਆ ਚੁੱਕਿਆ ਹੈ ਵੀਜ਼ਾ, ਅਤੇ ਵੀਜ਼ੇ ਤੋਂ ਬਾਅਦ ਹੀ ਮੇਰੇ ਕੋਲੋਂ ਸਾਰੀ ਪੇਮੈਂਟ ਲਈ ਗਈ ਹੈ, ਅਤੇ ਮੈਂ ਅੱਜ ਬਹੁਤ ਖੁਸ਼ ਹਾਂ, ਮੈਨੂੰ ਅੱਜ ਵੀਜ਼ਾ ਮਿਲ ਗਿਆ, ਸਾਰੀ ਪੇਮੈਂਟ ਮੈਨੂੰ ਆਫਟਰ ਵੀਜ਼ਾ ਹੀ ਤੋਂ ਬਾਅਦ ਹੀ ਦਿੱਤੀ ਗਈ ਹੈ। ਸਰਵਿਸ ਮੈਨੂੰ ਬਹੁਤ ਚੰਗੀਆਂ ਲੱਗੀਆਂ, ਜਦੋਂ ਵੀ ਅਸੀਂ ਇੱਥੇ ਆਏ ਹਾਂ ਸਾਡੇ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ ਗਈ ਹੈ, ਅਤੇ ਸਾਨੂੰ ਬਹੁਤ ਅੱਛੀ ਤਰ੍ਹਾਂ ਟ੍ਰੀਟ ਕੀਤਾ ਗਿਆ, ਫੋਨ ਕਾਲਸ ਵੀ ਬਹੁਤ ਵਧੀਆ ਅਟੈਂਡ ਕੀਤੀਆਂ ਜਾਂਦੀਆਂ। ਮੇਰਾ ਨਾਮ ਸੁਰਮੁਖ ਸਿੰਘ ਹੈ, ਸਾਡਾ ਮੋਹਨ ਸਿੰਘ, ਮੈਂ ਪੂਰਨਪੁਰ ਰਹਿਣ ਵਾਲਾ ਹਾਂ। ਮੈਂ ਇੱਕ ਦਿਨ ਟੀ ਵੀ 'ਤੇ ਸ਼ੋਅ ਦੇਖ ਰਿਹਾ ਸੀ ਭਾਰਤੀ ਇਮੀਗ੍ਰੇਸ਼ਨ ਦਾ, ਤਾਂ ਇਹਨਾਂ ਨੇ ਮੈਨੂੰ ਦੱਸਿਆ ਕਿ ਸਾਈਪ੍ਰਸ ਵਾਸਤੇ ਅਸੀਂ ਅਪਲਾਈ ਕਰਵਾਉਂਦੇ ਹਾਂ, ਸਾਰੇ ਬੱਚਿਆਂ ਨੂੰ ਵਧੀਆ ਵੀਜ਼ਾ ਦਵਾਉਂਦੇ ਹਾਂ, ਸਾਰਿਆਂ ਨੂੰ ਵੀਜ਼ਾ ਆਇਆ, ਕੰਮ ਵੀ ਉਹਨਾਂ ਨੂੰ ਮਿਲਿਆ ਹੈ। ਮੈਂ ਦਾ ਇਹ ਗੱਲਾਂ ਸੁਣ ਕੇ ਮੈਂ ਮੋਹਾਲੀ ਗਿਆ ਔਰ ਉੱਥੇ ਮੈਂ ਆਪਣੇ ਸਾਈਪ੍ਰਸ ਵਾਸਤੇ ਅਪਲਾਈ ਕੀਤਾ ਔਰ ਉਹਨਾਂ ਨੇ ਮੈਨੂੰ ਬਹੁਤ ਵਧੀਆ ਸਰਵਿਸਿਜ਼ ਦਿੱਤੀਆਂ, ਕੋਈ ਫੀਸ ਨਹੀਂ ਪਹਿਲਾਂ ਲਈ, ਸਿਰਫ ਰਜਿਸਟ੍ਰੇਸ਼ਨ ਫੀਸ ਲਈ ਸੀਗੀ, ਉਹ ਤੋਂ ਇਲਾਵਾ ਕੋਈ ਫੀਸ ਨਹੀਂ ਲਈ, ਤਾਂ ਅੱਜ ਮੈਨੂੰ ਵੀਜ਼ਾ ਮਿਲ ਗਿਆ ਹੈ, ਇਹ ਮੈਨੂੰ ਬਹੁਤ ਖੁਸ਼ੀ ਹੈ। ਅੱਜ ਮੈਂ ਸਾਰੇ ਸਟੂਡੈਂਟ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਇੱਥੇ ਇੱਕ ਵਾਰ ਅਪਲਾਈ ਕਰੋ, ਕੋਈ ਫੀਸ ਨਹੀਂ ਪਹਿਲਾਂ ਲੈਣੀ ਹੈਗੀ, ਸਿਰਫ ਰਜਿਸਟ੍ਰੇਸ਼ਨ ਫੀਸ ਦਿੱਤੀ ਜਾਵੇਗੀ, ਤਾਂ ਤੁਹਾਨੂੰ ਵਧੀਆ ਸਰਵਿਸ ਮਿਲੂਗੀ, ਤਾਂ ਸਾਈਪ੍ਰਸ ਵੀਜ਼ਾ ਵਾਸਤੇ ਮੇਰੇ ਹੱਥ 'ਚ ਆ ਰੱਖ ਦਿਓ ਔਰ ਮੈਂ ਬਹੁਤ ਖੁਸ਼ ਹਾਂ। ਥੈਂਕ ਯੂ। ਹੈਲੋ, ਮੇਰਾ ਨਾਮ ਮਨਪ੍ਰੀਤ ਹੈ, ਮੈਂ ਸਿਟੀ ਸੰਗੀਤ ਤੋਂ ਬਿਲੋਂਗ ਕਰਦੀ ਹਾਂ, ਅਤੇ ਅਸੀਂ ਟੀ ਵੀ 'ਤੇ ਇਹਨਾਂ ਦਾ ਪ੍ਰੋਗਰਾਮ ਦੇਖਿਆ ਐਂਡ
ਤੇ ਸਾਨੂੰ ਬੜਾ ਵਧੀਆ ਲੱਗਿਆ ਤੇ ਅਸੀਂ ਇਹਨਾਂ ਨੂੰ ਕੰਸਲਟ ਕੀਤਾ, ਇਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਤੇ ਇਹਨਾਂ ਨੇ ਸਾਨੂੰ ਬਹੁਤ ਹੈਲਪ ਕੀਤੀ ਸਾਰੇ ਪ੍ਰੋਸੈਸ ਨੂੰ ਸਮਝਣ 'ਚ ਤੇ ਇਹਨਾਂ ਨੇ ਸਾਨੂੰ ਸਾਰੀ ਸਰਵਿਸਿਜ਼ ਬਹੁਤ ਅੱਛੀ ਤਰ੍ਹਾਂ ਪ੍ਰੋਵਾਈਡ ਕਰਵਾਈਆਂ ਜਿਹਨਾਂ ਤੋਂ ਅਸੀਂ ਬਹੁਤ ਖੁਸ਼ ਹਾਂ। ਸਾਰੀ ਸਰਵਿਸਿਜ਼ ਇਹਨਾਂ ਨੇ ਆਪਣੀ ਹੈਡੇਕ ਲੈ ਕੇ ਪੂਰੇ ਅੱਛੀ ਤਰ੍ਹਾਂ ਨਾਲ ਕੀਤੀਆਂ ਤੇ ਸਾਨੂੰ ਇਸ ਚੀਜ਼ ਲਈ ਸਾਨੂੰ ਕੋਈ ਵੀ ਜ਼ਿਆਦਾ ਟੈਨਸ਼ਨ ਨਹੀਂ ਸੀ। ਅਸੀਂ ਬਹੁਤ ਈਜ਼ੀਲੀ ਇਸ ਸਾਰੇ ਪ੍ਰੋਸੈਸ ਥਰੂ ਆਊਟ ਹੋਏ ਐਂਡ ਆਫਟਰ ਜਦੋਂ ਇਹ ਸਾਰਾ ਹੋ ਗਿਆ ਆ ਕੰਮ ਤੇ ਹੁਣ ਅਸੀਂ ਬਹੁਤ ਖੁਸ਼ ਹਾਂ ਬਿਕੋਜ਼ ਅੱਜ ਅਸੀਂ ਆਪਣਾ ਵੀਜ਼ਾ ਸਾਨੂੰ ਮਿਲ ਗਿਆ ਹੈ ਉਹਨਾਂ ਨੂੰ ਤੇ ਅਸੀਂ ਇਸ ਚੀਜ਼ ਨੂੰ ਲੈ ਕੇ ਬਹੁਤ ਖੁਸ਼ ਹਾਂ। ਸਾਰੀ ਜਿਹੜੀ ਫੀਸ ਆ ਅਸੀਂ ਵੀਜ਼ਾ ਤੋਂ ਬਾਅਦ ਦਿੱਤੀ ਆ ਤੇ ਮੈਨੂੰ ਆਈਲੈਂਡ 36 ਬੈਂਡਸ ਲਏ ਸੀ ਮੈਂ ਤੇ ਫਿਰ ਵੀ ਮੈਂ ਕੰਟਰੀ ਸਾਈਪ੍ਰਸ ਚੂਜ਼ ਕੀਤੀ ਬਿਕੋਜ਼ ਕੰਟਰੀ ਬਹੁਤ ਸੋਹਣੀ ਆ। ਇਸ ਕੰਟਰੀ ਦੀ ਐਡਮਿਸ਼ਨ ਫੀਸ ਦੂਜੀਆਂ ਕੰਟਰੀਜ਼ ਦੇ ਅਕੋਰਡਿੰਗ ਵੀ ਬਹੁਤ ਲੋਅ ਆ ਜੋ ਕਿ ਸਾਡੇ ਫੇਵਰ 'ਚ ਆ, ਇਸ ਲਈ ਅਸੀਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਭਾਰਤੀ ਕੰਸਲਟੈਂਸੀ ਦੇ ਅਤੇ ਪੂਜਾ ਮੈਮ ਦੇ ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ। ਸੋ ਇਹ ਸੀ ਜੀ ਉਹ ਕੁਛ ਬੱਚੇ ਜਿਨ੍ਹਾਂ ਨੇ ਆਪਣੇ ਵੀਜ਼ਾਜ਼ ਦੀ ਆਪਣੀ ਲਈਆਂ ਸਰਵਿਸਿਜ਼ ਦੀ ਭਾਰਤੀ ਵੱਲੋਂ ਆਪਣਾ ਐਕਸਪੀਰੀਅੰਸ ਜਿਹੜਾ ਉਹ ਤੁਹਾਡੇ ਤੱਕ ਸ਼ੇਅਰ ਕੀਤਾ। ਕਾਫੀ ਖੁਸ਼ ਸੀਗੇ ਬੱਚੇ। ਉਹਦੇ ਵਿੱਚ ਇੱਕ ਕੇਸ ਜਿਹੜਾ ਮੈਨੂੰ ਲੱਗਿਆ ਸ਼ਾਇਦ ਤੁਹਾਡੇ ਮਨ ਦੇ ਵਿੱਚ ਸਵਾਲ ਆਏ ਹੋਣ, ਸਪਾਊਸ ਸੀਗਾ। ਤਾਂ ਕਿ ਸੁਣਨ ਦੇ ਵਿੱਚ ਇਹ ਆਉਂਦਾ ਵੀ ਸਾਈਪ੍ਰਸ ਸਪਾਊਸ ਵੀਜ਼ਾ ਨਹੀਂ ਲੱਗਦਾ, ਸਪਾਊਸ ਨਹੀਂ ਜਾ ਸਕਦਾ, ਫਿਰ ਇਹ ਕਿਵੇਂ? ਸਪਾਊਸ ਵੀਜ਼ਾ ਸਾਈਪ੍ਰਸ ਦੇ ਵਿੱਚ ਨਾਲ ਡਿਪੈਂਡੈਂਟ ਵੀਜ਼ਾ ਦੇ ਉੱਤੇ ਕੋਈ ਨਹੀਂ ਜਾ ਸਕਦਾ, ਬਟ ਦੋਨੋਂ ਸਪਾਊਸਿਸ ਜਿਹੜੇ ਹੈਗੇ ਆ ਉਹ ਸੈਪਰੇਟ ਸੈਪਰੇਟ ਕੇਸ ਲਗਾ ਸਕਦੇ ਆ। ਸੋ ਇਹ ਦੋਨਾਂ ਕਪਲ ਨੇ ਵੀ ਸੈਪਰੇਟ ਸੈਪਰੇਟ ਕੇਸ ਲਗਾਇਆ। ਹਸਬੈਂਡ ਜਿਹੜਾ ਉਹ ਪਲੱਸ ਟੂ ਪਾਸ ਸੀਗਾ, ਵਾਈਫ ਜਿਹੜੀ ਆ ਉਹਨੇ ਆਲਰੇਡੀ ਬੈਚਲਰ ਕੀਤੀ ਹੋਈ ਹੈ ਅਤੇ ਆਲਰੇਡੀ 6 ਬੈਂਡ ਉਹਦਾ ਆਇਲਸ ਦਾ ਸਕੋਰ ਸੀਗਾ। ਇਹ ਵੀ ਇੱਕ ਮੇਰੇ ਖਿਆਲ ਰਸਤਾ ਹੈ ਵੀ ਡਿਪੈਂਡੈਂਟ ਨਹੀਂ ਜਾਏਗਾ ਤੇ ਉਹ ਨਾਲ ਇੱਕ ਪੜਨ ਲਈ ਜਾ ਸਕਦਾ ਉੱਥੇ। ਬਿਲਕੁਲ, ਦੋਨੋਂ ਹਸਬੈਂਡ ਵਾਈਫ ਅਲੱਗ ਅਲੱਗ ਪੜਨ ਵਾਸਤੇ ਜਾ ਸਕਦੇ ਆ। ਇਹਦੇ ਵਿੱਚ ਕੁਛ ਜਿਹੜੇ ਸਾਡੇ ਬੱਚੇ ਸਟੂਡੈਂਟ ਜਿਹੜੇ ਲਾਸਟ ਇਨਟੇਕ ਦੇ ਵਿੱਚ ਗਏ ਉਹਨਾਂ ਦੇ ਵਿੱਚ ਸਿਸਟਰਸ ਔਰ ਬ੍ਰਦਰਸ ਵੀ ਗਏ ਆ, ਈਵਨ ਦੋ ਕਿ ਇੱਕੋ ਫੈਮਿਲੀ ਦੇ ਵਿੱਚੋਂ ਦੋ ਬੱਚੇ ਅਲੱਗ ਅਲੱਗ ਪੜ੍ਹਾਈ ਕਰਨ ਵਾਸਤੇ ਗਏ ਆ। ਸੋ ਇੱਦਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਹੈ। ਸਪਾਊਸ ਦੋਨੋਂ ਅਲੱਗ ਅਲੱਗ ਸੈਪਰੇਟ ਫਾਈਲਸ ਜਿਹੜੀਆਂ ਲੌਂਚ ਕਰ ਸਕਦੇ ਆ, ਚਾਹੇ ਉਹਨਾਂ ਦਾ ਲੈਵਲ ਆਫ ਐਜੂਕੇਸ਼ਨ ਕੋਈ ਵੀ ਹੋਏ, ਅਲੱਗ ਅਲੱਗ ਕੋਰਸਿਸ ਦੇ ਵਿੱਚ ਅਸੀਂ ਸਟੂਡੈਂਟਸ ਨੂੰ ਸੈਂਡ ਕਰ ਸਕਦੇ ਆ। ਗੈਪ ਨੂੰ ਲੈ ਕੇ ਕਾਫੀ ਵੱਡੀ ਇਹਦੇ ਵਿੱਚ ਪ੍ਰੋਬਲਮ ਰਹੇਗੀ, ਕਿਉਂਕਿ ਕਈ ਵਾਰੀ ਹੁੰਦਾ ਵੀ ਇੱਕ ਬੰਦਾ ਕੰਟੀਨਿਊਟੀ ਰਹਿੰਦਾ, ਥੋੜਾ ਕੰਟੀਨਿਊ ਕਰਦਾ ਸਟੱਡੀ, ਦੂਸਰਾ ਗੈਪ ਹੋ ਜਾਂਦਾ ਡਿਊ ਟੂ ਵਰਕ, ਕੰਮ ਦੇ ਵਿੱਚ ਕਰ ਪੈ ਜਾਂਦਾ, ਉਹ ਗੈਪ ਨੂੰ ਲੈ ਕੇ ਪ੍ਰੋਬਲਮ ਨਹੀਂ ਆਏਗੀ? ਨਹੀਂ, ਗੈਪ ਦੀ ਜਸਟੀਫਿਕੇਸ਼ਨ ਇੱਥੇ ਨੇ ਜਿਹੜੀ ਸਾਡੇ ਕਾਲਜ ਮੰਗਦਾ ਸਟੂਡੈਂਟ ਤੋਂ ਉਹ ਅਸੀਂ ਫਿਲ ਕਰ ਦਿੰਦੇ ਹੁੰਦੇ ਹਾਂ, ਗੈਪ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਏਜ ਨੂੰ ਲੈ ਕੇ ਵੀ ਕੋਈ ਲਿਮਿਟੇਸ਼ਨ ਹੈ ਵੀ ਇੰਨੇ ਏਜ ਤੱਕ ਹੀ ਬੱਚਾ ਜਾਂ ਸਟੂਡੈਂਟ ਅਪਲਾਈ ਕਰ ਸਕਦਾ ਹੈ, ਸਟੂਡੈਂਟ ਮੰਨਿਆ ਜਾਂਦਾ? ਬੇਸਿਕਲੀ ਏਜ ਲਿਮਿਟ ਇਹਨਾਂ ਨੇ ਕੋਈ ਰੱਖੀ ਨਹੀਂ ਹੋਈ। ਸਟੂਡੈਂਟ ਜੈਨੂਅਨ ਹੋਣਾ ਚਾਹੀਦਾ, ਉਹਦੀ ਸਟੱਡੀ ਦੀ ਜਿਹੜੀ ਇੰਟੈਂਸ਼ਨ ਹੈ ਉਹ ਕਲੀਅਰ ਹੋਣੀਆਂ ਚਾਹੀਦੀਆਂ। ਜੇ ਸਟੱਡੀ ਕਰਨਾ ਜਾਣਾ ਚਾਹੁੰਦਾ ਹੈ ਉਹਦਾ ਉਹ ਅਸੀਂ ਸੈਂਡ ਕਰ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ, ਏਜ ਦਾ ਕੋਈ ਇੱਦਾਂ ਦਾ ਮੈਟਰ ਨਹੀਂ ਹੈ। ਹੁਣ ਤੱਕ ਇਸ ਤਰ੍ਹਾਂ ਦੀ ਪ੍ਰੋਫਾਈਲਸ ਜਿਹੜੀਆਂ ਦੇਖਣ ਨੂੰ ਮਿਲੀਆਂ, ਜਿਹੜੀ ਉੱਥੇ ਜਾ ਕੇ ਫੀਡਬੈਕ ਕਿੱਦਾਂ ਦੀ ਦੇ ਰਹੀ? ਸਟੂਡੈਂਟਸ ਜਾ ਕੇ ਕਾਫੀ ਖੁਸ਼ ਹੈ, ਫੀਡਬੈਕ ਕਾਫੀ ਜਿਹੜੀ ਹੈਗੀ ਹੈ ਸਟੂਡੈਂਟਸ ਦੀ ਅੱਛੀ ਆ ਰਹੀ ਹੈ, ਕਿਉਂਕਿ ਸਾਈਪ੍ਰਸ ਦੇ ਵਿੱਚ ਉਹਨਾਂ ਨੂੰ ਜਿਹੜਾ ਲੈਵਲ ਆਫ ਐਜੂਕੇਸ਼ਨ ਦੇਖ ਕੇ ਜਿਹੜਾ ਅਸੀਂ ਉਹਨਾਂ ਨੂੰ ਜੋ ਗਾਈਡ ਕੀਤਾ ਸੀਗਾ, ਜਦੋਂ ਉਹਨਾਂ ਨੇ ਉੱਥੇ ਜਾ ਕੇ ਦੇਖਿਆ ਉਹਨਾਂ ਦਾ ਰਿਸਪੋਂਸ ਸਾਨੂੰ ਕਾਫੀ ਅੱਛਾ ਆ ਰਿਹਾ। ਉਹਨਾਂ ਦੇ ਰੈਫਰੈਂਸ ਦੇ ਹੀ ਅੱਗੇ ਕਾਫੀ ਕਲਾਇੰਟਸ ਜਿਹੜੇ ਹੈਗੇ ਆ ਉਹ ਸਾਨੂੰ ਮਿਲ ਰਹੇ ਹੈਗੇ ਆ। ਜਿਹੜਾ ਸਭ ਤੋਂ ਪੋਜ਼ਿਟਿਵ ਪੁਆਇੰਟ ਮੈਨੂੰ ਸਾਈਪ੍ਰਸ ਦਾ ਲੱਗਾ ਐਜੂਕੇਸ਼ਨ ਦਾ, ਬੇਸਿਕਲੀ ਬੱਚਿਆਂ ਨੂੰ ਵੀ ਜਿਹੜੀ ਚੀਜ਼ ਅਟਰੈਕਟ ਕਰਦੀ ਹੈ ਉਹ ਇਹ ਹੈ ਕਿ ਕੋਈ ਵੀ ਕੰਟਰੀ ਦੇ ਵਿੱਚ ਸਟੂਡੈਂਟ ਨੂੰ ਜਿਹੜੀ ਕੰਮ ਕਰਨ ਦੀ ਪਰਮਿਸ਼ਨ ਹੈ ਉਹ ਸਾਲ ਦੇ ਵਿੱਚ ਜਿਹੜੀ ਹੈਗੀ ਹੈ 20 hours ਪਰ ਵੀਕ ਹੀ ਹੁੰਦੀ ਹੈ। ਇੱਥੇ ਸਟੂਡੈਂਟ ਨੂੰ ਇੱਕ ਬੈਨੀਫਿਟ ਇਹ ਹੈ ਕਿ ਸਾਲ ਦੇ ਵਿੱਚ 5 months ਦੀਆਂ ਛੁੱਟੀਆਂ ਜਿਹੜੀਆਂ ਸਟੂਡੈਂਟ ਨੂੰ ਮਿਲਦੀਆਂ, 5 months ਹੋਲੀਡੇ ਜਿਹੜੀ ਕਿ ਜੁਲਾਈ ਟੂ ਅਕਤੂਬਰ ਹੁੰਦੀਆਂ 4 months ਦੀਆਂ ਛੁੱਟੀਆਂ, 15 days ਦੀ ਸਟੂਡੈਂਟ ਨੂੰ ਕ੍ਰਿਸਮਸ ਮਿਲ ਜਾਂਦੀ ਹੈ, 15 days ਦੀ ਈਸਟਰ। ਤੋਂ ਇਹ ਚੀਜ਼ ਕਾਫੀ ਸਟੂਡੈਂਟ ਨੂੰ ਅਟਰੈਕਟ ਕਰਦੀ ਹੈ। ਜੁਲਾਈ ਤੋਂ ਅਕਤੂਬਰ ਜਿਹੜੇ 5 months ਛੁੱਟੀਆਂ ਨੇ, ਹੁਣ ਜਿਵੇਂ ਜੁਲਾਈ ਚੱਲ ਰਿਹਾ, ਹਾਂਜੀ, ਅਕਤੂਬਰ ਤੱਕ ਜਿਹੜੇ ਬੱਚੇ ਹੁਣ ਜਾਣਗੇ, ਇਨਟੇਕ ਸ਼ੁਰੂ ਨਹੀਂ ਹੋਣਾ ਅਕਤੂਬਰ ਦੇ ਵਿੱਚ ਹੋਏਗਾ ਜਾਂ ਨਵੰਬਰ 'ਚ ਹੋਏਗਾ, ਉਹ ਉਸ ਦੌਰਾਨ ਕੀ ਕਰਨਗੇ? ਜ਼ਿਆਦਾ ਹੀ ਕੰਮ ਕਰਨ ਲੱਗ ਜਾਣਗੇ ਫੁੱਲ ਟਾਈਮ ਜਾਂ ਕੀ ਰਹੇਗਾ ਉਹਨਾਂ ਦਾ ਸਿਸਟਮ? ਜਿਹੜਾ ਸਾਡਾ ਲਾਸਟ ਇਨਟੇਕ ਸੀਗਾ ਉਹ ਸੀਗਾ ਜੂਨ ਦਾ, ਉਹ ਜੂਨ ਇਨਟੇਕ ਦੇ ਵਿੱਚ ਸਟੂਡੈਂਟਸ ਗਏ ਆ, ਜੂਨ ਜੁਲਾਈ ਉਹਨਾਂ ਨੇ, ਹੁਣ ਜੁਲਾਈ ਦੇ ਵਿੱਚ ਉਹਨਾਂ ਨੂੰ ਛੁੱਟੀਆਂ ਪੈ ਗਈਆਂ, 1 month ਉਹਨਾਂ ਨੇ ਕਾਲਜ ਜਿਹੜਾ ਲਗਾ ਲਿਆ। ਹੁਣ ਉਹਨਾਂ ਜੁਲਾਈ ਤੋਂ ਅਕਤੂਬਰ ਤੱਕ ਛੁੱਟੀਆਂ ਰਹਿਣਗੀਆਂ, ਹੁਣ ਅਕਤੂਬਰ ਦੇ ਵਿੱਚ ਦੁਬਾਰਾ ਰੀਜੁਆਇਨ ਕਰਨਗੇ। ਇਸੇ ਕਰਕੇ ਇਹਨਾਂ ਨੇ ਜਿਹੜੀ ਮਿਨਿਸਟਰੀ ਨੇ ਸਾਨੂੰ ਜਿਹੜੀ ਲਾਸਟ ਡੇਟ ਵੀ ਦਿੱਤੀ ਹੈ ਉਹ 30 July ਦਿੱਤੀ ਹੈ, ਕਿਉਂਕਿ ਅਗਸਤ ਸਪਟੈਂਬਰ ਤਾਂ ਉਹਨਾਂ ਦਾ ਬੰਦ ਹੁੰਦਾ ਉੱਥੇ। ਨਹੀਂ, ਹੁਣ ਬੱਚੇ ਕਿਹੜੇ ਇਨਟੇਕ 'ਚ ਅਪਲਾਈ ਜਾਣਗੇ, ਕਦੋਂ ਫਲਾਈ ਕਦੋਂ ਕਰਨਗੇ ਇੱਥੋਂ? ਫਲਾਈ ਜਿਹੜੇ ਬੱਚੇ ਸਟੂਡੈਂਟਸ ਕਰਨਗੇ ਉਹ ਕਰਨਗੇ ਅਕਤੂਬਰ ਮੰਥ ਦੇ ਵਿੱਚ, ਅਕਤੂਬਰ ਮੰਥ ਜਦੋਂ ਛੁੱਟੀਆਂ ਖਤਮ ਹੋ ਜਾਣਗੀਆਂ। ਹਾਂਜੀ, ਹੁਣ ਅਕਤੂਬਰ 'ਚ ਜਿਹੜੇ ਫਲਾਈ ਕਰਕੇ ਉੱਥੇ ਪਹੁੰਚ ਕੇ ਦਸੰਬਰ 'ਚ ਫਿਰ ਛੁੱਟੀਆਂ ਹੋ ਜਾਣੀਆਂ, ਉਹ
ਫਿਰ ਉਹ ਦਸੰਬਰ ਫੁੱਲ ਟਾਈਮ ਕੰਮ ਕਰ ਸਕਦੇ ਬਿਲਕੁਲ ਦਸੰਬਰ ਚ ਫਿਰ ਫੁੱਲ ਟਾਈਮ ਕੰਮ ਕਰ ਸਕਦਾ ਦਸੰਬਰ ਚ ਕ੍ਰਿਸਮਸ ਦੇ ਟਾਈਮ ਦੇ ਵਿੱਚ 15 ਦਿਨਾਂ ਦੀ ਛੁੱਟੀਆਂ ਮਿਲਦੀਆਂ ਉਹ ਚ ਫੁੱਲ ਟਾਈਮ ਸਟੂਡੈਂਟ ਕੰਮ ਕਰ ਸਕਦਾ ਇੱਕ ਪਿੰਕ ਸਲਿੱਪ ਨੂੰ ਲੈ ਕੇ ਕਾਫੀ ਕੁਐਰੀਜ਼ ਰਹਿੰਦੀ ਪਿੰਕ ਸਲਿੱਪ ਕੀ ਹੈ ਪਿੰਕ ਸਲਿੱਪ ਬੇਸਿਕਲੀ ਪਿੰਕ ਸਲਿੱਪ ਦੇ ਰੋਲ ਇਹ ਹੈ ਕਿ ਪਿੰਕ ਸਲਿੱਪ ਉਹਨਾਂ ਸਟੂਡੈਂਟਸ ਨੂੰ ਮਿਲਦੀ ਹੈ ਜਿਨ੍ਹਾਂ ਨੂੰ ਵਰਕਿੰਗ ਰਾਈਟਸ ਮਿਲ ਜਾਂਦੇ ਹੈ ਲੀਗਲੀ ਜਦੋਂ ਸਟੂਡੈਂਟ ਇੱਥੋਂ ਜਾਂਦਾ ਉਹ ਟੂਰਿਸਟ ਵੀਜ਼ਾ 'ਤੇ ਹੁੰਦਾ ਜਦੋਂ ਸਟੂਡੈਂਟ ਨੂੰ ਵੀਜ਼ਾ ਦਿੱਤਾ ਜਾਂਦਾ ਉਹ ਟੂਰਿਸਟ ਵੀਜ਼ਾ ਹੁੰਦਾ 15 ਦਿਨਾਂ ਦਾ ਕਿਉਂਕਿ ਯੂਰਪ ਦੇ ਕੁਛ ਰੂਲਸ ਹੈ ਯੂਰਪ ਦੇ ਰੂਲਸ ਦੇ ਅਕੋਰਡਿੰਗਲੀ ਸਟੂਡੈਂਟ ਨੂੰ ਉੱਥੇ ਜਾ ਕੇ ਕਾਲਜ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਰਜਿਸਟਰਡ ਕਰਾਉਣਾ ਪੈਂਦਾ ਰਜਿਸਟ੍ਰੇਸ਼ਨ ਵਾਸਤੇ ਸਟੂਡੈਂਟ ਨੂੰ ਪਹਿਲਾਂ ਮੈਡੀਕਲ ਕਰਵਾਉਣਾ ਪੈਂਦਾ ਮੈਡੀਕਲ ਕਲੀਅਰ ਹੋ ਗਿਆ ਤਾਂ ਸਟੂਡੈਂਟ ਨੂੰ ਰਜਿਸਟ੍ਰੇਸ਼ਨ ਕਾਲਜ ਪ੍ਰੋਵਾਈਡ ਕਰ ਦੇਗਾ ਹੁਣ ਜਿੱਦਾਂ ਹੀ ਕਾਲਜ ਨੇ ਰਜਿਸਟ੍ਰੇਸ਼ਨ ਪ੍ਰੋਵਾਈਡ ਕਰਤੀ ਕਾਲਜ ਉਹਨੂੰ ਰਿਕਮੈਂਡੇਸ਼ਨ ਲੈਟਰ ਦੇ ਦੇਗਾ ਔਰ ਉਹ ਮਿਨਿਸਟਰੀ ਸਬਮਿਟ ਹੋ ਜਾਏਗੀ ਐਕਸਟਰਨਲ ਅਫੇਅਰਸ ਤੇ ਉਹ ਉਹਨੂੰ ਸਟੂਡੈਂਟ ਨੂੰ ਪਿੰਕ ਸਲਿੱਪ ਪ੍ਰੋਵਾਈਡ ਕਰਵਾ ਦਿੱਤੀ ਜਾਵੇ ਸੋ ਪਿੰਕ ਸਲਿੱਪ ਬਾਰੇ ਵੀ ਮੇਰੇ ਖਿਆਲ ਜਿਹੜੇ ਬੱਚਿਆਂ ਨੇ ਕੁਐਰੀਜ਼ ਕੀਤੀਆਂ ਉਹਨਾਂ ਬਾਰੇ ਵੀ ਉਹਨਾਂ ਦੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ ਕੁਛ ਰਹਿ ਗਿਆ ਤਾਂ ਸਿੱਧਾ ਰਾਬਤਾ ਪੂਜਾ ਜੀ ਨਾਲ ਉਹਨਾਂ ਦੀ ਟੀਮ ਦਾ ਨੰਬਰ ਤੇ ਕਾਲ ਕਰਕੇ ਕੀਤਾ ਜਾ ਸਕਦਾ ਜਾਂ ਖਾਸ ਕਰ 18 ਜੁਲਾਈ ਨੂੰ ਸੈਮੀਨਾਰ ਜਿਹੜਾ ਹੈ ਉਹਦੇ ਵਿੱਚ ਵਿਜ਼ਿਟ ਕੀਤਾ ਜਾ ਸਕਦਾ ਸਮਾਂ ਨਹੀਂ ਅਲਾਓ ਕਰ ਰਿਹਾ ਜੀ ਸ਼ੋਅ ਦਾ ਇਸ ਸ਼ੋਅ ਨੂੰ ਅੱਗੇ ਵਧਾਉਣ ਲਈ ਬਟ ਤੁਹਾਡੇ ਲਈ ਆਪਸ਼ਨ ਹੈ ਜੀ ਸਾਈਪ੍ਰਸ ਦੀ ਤੁਸੀਂ ਉੱਥੇ ਜਿਹੜਾ 18 ਜੁਲਾਈ ਵਿਜ਼ਿਟ ਕਰਕੇ ਵੀ ਆਪਣੀ ਆਪਸ਼ਨਸ ਜਾਣ ਸਕਦੇ ਹੋ ਅਸੈਸਮੈਂਟ ਕਰਾ ਸਕਦੇ ਹੋ ਜਾਂ ਖਾਸ ਕਰ ਪੂਜਾ ਦੀ ਟੀਮ ਨਾਲ ਉਸ ਤੋਂ ਪਹਿਲਾਂ ਵੀ ਮਿਲਣਾ ਚਾਹੁੰਦੇ ਹੋ ਤਾਂ ਵੀ ਫੋਨ ਕਾਲ ਜ਼ਰੀਏ ਮਿਲਿਆ ਜਾ ਸਕਦਾ ਪੂਜਾ ਜੀ ਅੱਜ ਦੇ ਸ਼ੋਅ ਦੇ ਵਿੱਚ ਆਉਣ ਲਈ ਗੱਲਾਂ ਕਰਨ ਲਈ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਧੰਨਵਾਦ ਸਾਰੇ ਦਰਸ਼ਕਾਂ ਦਾ ਟੈਕਨੀਕਲ ਟੀਮ ਦਾ ਜਿੰਨਾ ਸਦਕਾ ਸ਼ੋਅ ਤੁਹਾਡੇ ਤੱਕ ਪਹੁੰਚ ਰਿਹਾ ਅੱਜ ਦੇ ਸ਼ੋਅ ਨੂੰ ਇੱਥੇ ਹੀ ਖਤਮ ਕਰਦੇ ਹਾਂ ਆਪਣੇ ਦੋਸਤਾਂ ਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ